ਗੜਸ਼ੰਕਰ ਦੇ ਪਿੰਡ ਮੋਰਾਵਾਲੀ ਦੇ ਰਹਿਣ ਵਾਲੇ ਹਰਭਜਨ ਸਿੰਘ ਦੀ ਕੋਰੋਨਾ ਵਾਇਰਸ ਦੀ ਰਿਪੋਰਟ ਪੋਜ਼ਿਟਿਵ ਆਉਣ ਤੋਂ ਬਾਅਦ ਅੱਜ ਉਸ ਦੇ ਲੜਕੇ ਗੁਰਪ੍ਰੀਤ ਸਿੰਘ ਦੀ ਰਿਪੋਰਟ ਵੀ ਪੋਜ਼ਿਟਿਵ ਆਈ ਹੈ। ਇਸ ਮੌਕੇ ਤੇ ਸਿਵਲ ਸਰਜਨ ਹੁਸ਼ਿਆਰਪੁਰ ਦੇ ਡਾਕਟਰ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਦੀ ਪੋਜ਼ਿਟਿਵ ਰਿਪੋਰਟ ਆਈ ਹੈ। ਹੁਣ ਤੱਕ ਅਸੀਂ ਟੋਟਲ 56 ਲੋਕਾਂ ਦੇ ਜਿਹੜੇ ਸਸਪੈਕਟਡ ਹੈਗੇ ਆ ਉਹਨਾਂ ਦੇ ਸੈਂਪਲ ਲੈ ਚੁੱਕੇ ਹਾਂ ਔਰ ਇਹਨਾਂ ਵਿੱਚੋਂ 11 ਜਿਹੜੀਆਂ ਹੈਗੀਆਂ 11 ਦੀ ਰਿਪੋਰਟ ਅਸੀਂ ਪ੍ਰਾਪਤ ਕਰ ਲਈ ਹੈ। 11 ਦੇ ਵਿੱਚੋਂ ਅਸੀਂ ਜਿਹੜੇ ਰਿਪੋਰਟ ਹੈਗੇ ਆ ਉਹਦੇ ਵਿੱਚ ਦੋ ਜਿਹੜੇ ਪਾਜ਼ਿਟਿਵ ਹੁਣ ਤੱਕ ਆਏ ਨੇ ਅਤੇ ਜਿਹੜੇ 45 ਮਰੀਜ਼ਾਂ ਦੀ ਜਿਹੜੀ ਹੈਗੀ ਆ ਰਿਪੋਰਟ ਹਾਲੇ ਆਉਣ ਬਾਕੀ ਹੈ ਔਰ ਇਹਦੇ ਵਿੱਚ ਅਸੀਂ ਇਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਘਰ ਦੇ ਵਿੱਚ ਇਕਾਂਤਵਾਸ ਦੇ ਵਿੱਚ ਰਹਿਣ, ਬਾਹਰ ਆਉਣ ਦੀ ਕੋਸ਼ਿਸ਼ ਨਾ ਕਰਨ ਔਰ ਜਿੰਨੀ ਦੇਰ ਹੋ ਸਕੇ ਆਪਣੇ ਘਰਾਂ ਦੇ ਵਿੱਚ ਤੈਨਾਤ ਰਹਿਣ ਤਾਂ ਕਿ ਜਿਹੜਾ ਇਹ ਵਾਇਰਸ ਹੈ ਕਮਿਊਨਿਟੀ ਦੇ ਅੰਦਰ ਨਾ ਸਪਰੈਡ ਕਰ ਸਕੇ। ਅੱਜ ਕੀ ਸੀ ਮੋਰਾ ਵਾਲੇ ਦੀ ਆਈ ਹੈ ਪੋਜ਼ਿਟਿਵ ਆ ਗਈ, ਮੁੰਡੇ ਦਾ ਕੀ ਨਾਮ ਹੁੰਦਾ ਜੀ? ਹਾਂ, ਜਿਹੜਾ ਪਹਿਲਾਂ ਪੇਸ਼ੈਂਟ ਡਾਕਟਰ ਸੀਗਾ ਹਰਭਜਨ ਸਿੰਘ, ਉਹਦਾ ਬੇਟਾ ਜਿਹੜਾ ਸੀਗਾ ਉਹ ਪੋਜ਼ਿਟਿਵ, ਉਹਨਾਂ ਦੀ ਰਿਪੋਰਟ ਆਈ। ਹੁਸ਼ਿਆਰਪੁਰ ਤੋਂ ਹਰਜਾਫ ਸਿੰਘ ਦੀ ਰਿਪੋਰਟ।